बाबा वे कला मरोड़ अते तेरा बड़ा करारा पूदना वर्गे मशहूर गीत गा चुके पंजाबी गायक के दीप इन दिनी बीमारी नाल जूझ रहे हन। उन्हां दा इलाज लुधियाना दे ही हस्पताल विच चल रहा है अते हुन कैनेडा तो परती उन्हां दी बेटी उन्हां दी सांभ संभाल कर रही है। के दीप दी बेटी ने दस्या कि बीते दिनी उन्हां नूं पापा दी बीमारी बारे पता चलिया सी, जिस तों बाद तुरंत ऑपरेशन दे अगले दिन ओ लुधियाना पहुंच गए। उन्हां दी बेटी ने कहा कि हाले भी उन्हां दी बीमारी ते काफी खर्चा आ रहा है अते उन्हां नूं पैसे ਦਿੱਤਾ ਲੋੜ ਨਹੀਂ, ਪਰ ਇਸ ਗੱਲ ਦਾ ਜ਼ਰੂਰ ਮਲਾਲ ਹੈ ਕਿ ਇੰਨੇ ਵੱਡੇ ਗਾਇਕ ਹੋਣ ਅਤੇ ਸਟੇਟ ਅਵਾਰਡੀ ਹੋਣ ਦੇ ਬਾਵਜੂਦ ਪ੍ਰਸ਼ਾਸਨ ਜਾਂ ਸਰਕਾਰ ਵੱਲੋਂ ਉਨ੍ਹਾਂ ਦੀ ਕਿਸੇ ਨੇ ਪੁੱਛਗਿੱਛ ਨਹੀਂ ਕੀਤੀ। ਉਨ੍ਹਾਂ ਦੀ ਬੇਟੀ ਨੇ ਕਿਹਾ ਕਿ ਸਰਕਾਰਾਂ ਜਾਂ ਪ੍ਰਸ਼ਾਸਨ ਨੂੰ ਉਨ੍ਹਾਂ ਦੀ ਮਦਦ ਜਾਂ ਹੌਸਲਾ ਅਫਜ਼ਾਈ ਜ਼ਰੂਰ ਕਰਨੀ ਚਾਹੀਦੀ ਸੀ। ਉਨ੍ਹਾਂ ਕਿਹਾ ਕਿ ਦੁੱਖ ਦੀ ਘੜੀ ਦੇ ਵਿੱਚ ਕੋਈ ਵੀ ਉਨ੍ਹਾਂ ਦੇ ਨਾਲ ਆ ਕੇ ਨਹੀਂ ਖੜਿਆ, ਪਰ ਕੁਝ ਗਾਇਕਾਂ ਵੱਲੋਂ ਜ਼ਰੂਰ ਉਨ੍ਹਾਂ ਨੂੰ ਫੋਨ ਕਰਕੇ ਹਾਲ ਚਾਲ ਜਾਣਿਆ ਗਿਆ। ਮੇਰੇ ਖਿਆਲ 'ਚ ਜਿੱਥੋਂ ਤੱਕ ਮੈਨੂੰ ਯਾਦ ਹੈ, ਬਚਪਨ ਤੋਂ ਲੈ ਕੇ ਡੈਡੀ ਨੇ ਕਾਫੀ ਸਰਕਾਰ ਦੀ ਮਦਦ ਕੀਤੀ ਹੈ, ਕਾਫੀ ਉਹਨਾਂ ਦੇ ਨਾਲ ਜੁੜੇ ਖੜੇ ਰਹੇ ਹੈ। ਡੈਡੀ ਨੂੰ ਸਟੇਟ ਅਵਾਰਡ ਮਿਲਿਆ ਅਤੇ ਡੈਡੀ ਨੂੰ ਉਸ ਤਰੀਕੇ ਨਾਲ ਉਹਨਾਂ ਸਨਮਾਨ ਮਿਲਿਆ ਨਹੀਂ ਜਿੰਨਾ ਉਹਨਾਂ ਨੂੰ ਮਿਲਣਾ ਚਾਹੀਦਾ ਸੀਗਾ। ਰੱਬ ਦਾ ਦਿੱਤਾ ਹੋਇਆ ਵੈਸੇ ਸਭ ਕੁਛ ਹੈ, ਪਰ ਫਿਰ ਵੀ ਇੱਕ ਲੈਜੈਂਡ ਨੇ ਡੈਡੀ, ਇਜ਼ ਅ ਲਿਵਿੰਗ ਲੈਜੈਂਡ, ਜਿਨ੍ਹਾਂ ਨੇ ਸਾਰੀ ਸਟੇਜ ਦੀ ਆਪਣੀ ਇਸ ਕਲਾਕਾਰੀ ਨੂੰ ਲਾਈਵ ਰੱਖਿਆ, ਸਟੇਜ 'ਤੇ ਵੀ, ਆਫ ਸਟੇਜ 'ਤੇ ਵੀ। ਅਤੇ ਸਨਮਾਨ ਕਰਨਾ ਚਾਹੀਦਾ ਸੀਗਾ, ਸਰਕਾਰ ਨੂੰ ਅਪਰੋਚ ਕਰਨੀ ਚਾਹੀਦੀ ਸੀਗੀ, ਉਹਨਾਂ ਨੂੰ ਅੱਗੇ ਵੱਧ ਕੇ ਆਪਣਾ ਹੱਥ ਹੈਲਪ ਲਈ ਵਧਾਉਣਾ ਚਾਹੀਦਾ ਸੀਗਾ। ਮੈਂ ਇਕੱਲੀ ਹਾਂ, ਬਿਲਕੁਲ ਸਟਰਗਲ ਕਰ ਰਹੀ ਹਾਂ। ਅੰਡਰਸਟੈਂਡ, ਕਰੋਨਾ ਵਾਇਰਸ ਕਰਕੇ ਕੋਈ ਅੱਗੇ ਆ ਨਹੀਂ ਰਿਹਾ, ਬਟ ਇਹ ਕੋਈ ਐਕਸਕਿਊਜ਼ ਨਹੀਂ ਹੈ, ਕਰ ਸਕਦੀ ਸੀ ਹੈਲਪ, ਅਤੇ ਇਹਦੇ ਲਈ ਮੈਨੂੰ ਕਾਫੀ ਫੀਲ ਹੋ ਰਿਹਾ। ਸਰਕਾਰ ਨੇ ਅਪਰੋਚ ਨਹੀਂ ਕੀਤਾ, ਉਹਨਾਂ ਵੱਲੋਂ ਕੋਈ ਨਹੀਂ ਸੀ ਹੈਲਪ, ਉਹਨਾਂ ਵੱਲੋਂ ਕੋਈ ਓਨਰ ਨਹੀਂ ਕੀਤਾ ਗਿਆ। ਇਸ ਚੀਜ਼ ਲਈ ਮੈਨੂੰ ਸ਼ਿਕਾਇਤ ਹੈ, ਔਰ ਮੈਂ ਸਰਕਾਰ ਨੂੰ ਵੀ ਖੁਦ ਆਪਣੇ ਵੱਲੋਂ ਅਪੀਲ ਕਰਦੀ ਹਾਂ ਕਿ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਸੀਗਾ, ਗੱਲਬਾਤ ਕਰਨੀ ਚਾਹੀਦੀ ਸੀ, ਔਰ ਡੈਡੀ ਦਾ ਹਾਲ ਚਾਲ। ਇਹਨਾਂ ਨੇ ਕਈ ਸਿੰਗਰ ਬਣਾਏ ਨੇ, ਕੀ ਉਹਨਾਂ ਨੇ ਹਾਲ ਚਾਲ ਪੁੱਛਿਆ ਇਹਨਾਂ ਦਾ, ਇੰਡਸਟਰੀ ਨੇ ਉਹਨਾਂ ਦੀ, ਇੰਡਸਟਰੀ ਨੇ ਹਾਲ ਚਾਲ ਪੁੱਛਿਆ ਉਹਨਾਂ ਦੀ? ਨਹੀਂ, ਬਿਲਕੁਲ ਪੁੱਛਿਆ, ਉਹਨਾਂ ਦੀ ਕਾਲਜ਼ ਆਈਆਂ ਬਿਲਕੁਲ ਸਾਰਿਆਂ ਦੀ। ਮੈਂ ਹੁਣ ਨਾਮ ਲਊਂਗੀ ਤਾਂ ਕਾਫੀ ਲੰਬੀ ਲਿਸਟ ਹੋ ਜੂਗੀ, ਪਰ ਇੰਡਸਟਰੀ ਵੱਲੋਂ ਆਪਣੇ ਸਾਰੇ ਜਿੰਨੇ ਵੀ ਆਰਟਿਸਟ ਨੇ ਸਾਰਿਆਂ ਨੇ ਕਾਲ ਕੀਤੀ ਹੈ, ਪਰ ਉਹ ਸਿਰਫ ਕਾਲ 'ਤੇ ਹੀ ਰਹਿ ਗਈ, ਅੱਗੇ ਕਿਸੇ ਨੇ ਅਪਰੋਚ ਨਹੀਂ ਕੀਤਾ। ਕਿਸ ਚੀਜ਼ ਲਈ ਹੈਲਪ ਕਰ ਸਕਦੇ ਹੈ, ਕਿਵੇਂ ਕਰ ਸਕਦੇ ਹੈ, ਉਹਨਾਂ ਨੂੰ ਪ੍ਰਪੋਜ਼ ਮੇਰੇ ਅੱਗੇ ਰੱਖਣੀ ਚਾਹੀਦੀ ਸੀ, ਮੈਨੂੰ ਪੁੱਛਣਾ ਚਾਹੀਦਾ ਸੀ ਤਾਂ ਕਿ ਮੈਨੂੰ ਥੋੜ੍ਹਾ ਜਿਹਾ ਉਹਨਾਂ ਵੱਲੋਂ ਹੌਸਲਾ ਮਿਲਦਾ। ਉਧਰ ਦੂਜੇ ਪਾਸੇ ਕੇਦੀਪ ਨੇ ਵੀ ਕਿਹਾ ਕਿ ਸਰਕਾਰਾਂ ਨੇ ਉਹਨਾਂ ਦੀ ਕੋਈ ਪੁੱਛਗਿੱਛ ਨਹੀਂ ਕੀਤੀ, ਨਾ ਹੀ ਹਾਲ ਜਾਣਿਆ। ਬੀਬੀ ਠੀਕ ਹੋ ਜੀ? ਬਿਲਕੁਲ। ਕਿੱਦਾਂ ਸਿਹਤ ਹੁਣ? ਕੀ ਕਹਿਣਾ ਚਾਹੋਗੇ, ਕੋਈ ਮੈਸੇਜ ਦੇਣਾ ਚਾਹੋਗੇ? ਹੈ ਵੀ ਸਾਨੂੰ ਮਾੜੇ ਰਾਜ ਚਾਹੀਦੀ। ਕਿਸ ਤਰ੍ਹਾਂ ਦੀ ਸਹਾਇਤਾ ਚਾਹੀਦੀ? ਸਰਕਾਰ ਨੇ ਕੋਈ ਮਦਦ ਕੀਤੀ ਤੁਹਾਡੀ? ਕੋਈ ਪੁੱਛਣ ਆਇਆ ਤੁਹਾਨੂੰ? ਤੁਹਾਨੂੰ ਸਟੇਟ ਅਵਾਰਡ ਮਿਲੇ ਆ ਸਰਕਾਰ ਵੱਲੋਂ, ਤੇ ਤੁਸੀਂ ਅੱਜ ਬਿਮਾਰ ਹੋ, ਸਰਕਾਰ ਨੇ ਤੁਹਾਡਾ ਹਾਲ ਚਾਲ ਪੁੱਛਿਆ? ਅੱਜ ਹੁਣ ਤੇਲ ਚੱਜ ਨਾਲ ਉੱਤੇ ਲਾ ਕੇ ਲਵਾ ਦੂਸਰਾ। ਸੋ ਜਿੱਥੇ ਇੱਕ ਪਾਸੇ ਕੋਈ ਸਮਾਂ ਸੀ ਜਦੋਂ ਕੇਦੀਪ ਨੂੰ ਸੁਣਨ ਲਈ ਹਜ਼ਾਰਾਂ ਸਰੋਤਿਆਂ ਦੀ ਭੀੜ ਲੱਗ ਜਾਂਦੀ ਸੀ, ਅੱਜ ਉਹੀ ਕੇਦੀਪ ਮੰਜੇ ਤੇ ਹਨ ਅਤੇ ਬੇਟੀ ਨੂੰ ਛੱਡ ਕੇ ਉਨ੍ਹਾਂ ਦਾ ਕੋਈ ਹਾਲ ਵੀ ਨਹੀਂ ਜਾਣ ਰਿਹਾ। ਬਿਊਰੋ ਰਿਪੋਰਟ, ਦ ਪੋਲੀਟੀਕਲ ਐਜ।